गावे खंड मंडल वर भंडा कर कर रखे तारे गारे ने तेनुए खंड टोटे धरती दे टोटे मंडल कई चक्कर वर भंडा ए ब्रह्मंड ब्रह्मंड दा ए जो तू चक्कर जो तू बनाया है कर कर रखे धारे जो तू बना बना के धारण कीते ने रखे ने की ब्रह्मंड ते ब्रह्मंडा दा चक्कर ते फिर ब्रह्मंड दे छोटे छोटे टोटे धरतियां टुकड़े जमीन हे परिपूर्ण परमात्मा ए भी तैनू गा रहे ने भाव कोई इस ब्रह्मंड दे चक्कर नू वेखदा है कोई धरती दे टुकड़िया नू वेखदा है और कोई समूह ब्रह्मंड दे उते जब दृष्टि मारदा है तेरी सिफत तो सलाह करन लग पैंदा है या हे परिपूर्ण परमात्मा सब कुछ तेरी रजा दे चने इस वास्ते तेरे गीत गा रहे ने सही तुद नू गावे जो तुद भावन रते तेरे भगत रसाले इते ठीक है हे परिपूर्ण परमात्मा कि तेनू बहुत गा रहे ने अनंत गा रहे ने बेशुमार गा रहे ने पर हकीकत देच ते सही तुद नू गावे ओही तेनू गा रहे ने कौन जो तुद भावन जो तेनू भा जांदे ने गाण वाले ते बुतेरे ने पर तेनू भा गए ने या नहीं साहब कहंदे ने ए मसला बहुत अहम है जरूरी है पर मेरी दृष्टि दे ते वाकई तेनू ओही गा रहे ने जो तेनू भा गए ने ते कौन तेनू भा गए ने रत्ते तेरे भगत रसाले जो तेरे नाम दे रंग दे रथे ने ते रसाले जिन्हां कोल रस है रसां दा घर है तेरा नाम जो रस दे भिज गए ने जो रस दे डुब गए ने दरअसल भोजन दी बुरकी नू मूंह दे च रखी है रसना नू स्वाद आउंदा है इसे तरीके नाल रसना जद परमात्मा दा नाम जपे ते जपदियां स्वाद आवे समझ लो ओ भगत रसाल भगत है ओदे कोल रस है रसां दा घर परिपूर्ण परमात्मा दा नाम है और ओ रस दे च भगती जो है कर रहा है भोजन दी बुरकी मूंह दे च रखी है ते स्वाद नहीं आया लाजमी है कोई बुखार होवेगा जिस कारण करके रसना कौड़ीए ते रसना दा स्वाद बदल गया है तो हुण स्वादी भोजन स्वादी पदार्थ भी स्वाद नहीं दे रहे हू बहु किधरे मन नू विकारां दा ताप चढ़े होवे लोभ ते तृष्णा दा तो परमात्मा दा नाम जपिए उहदे च स्वाद नहीं आउंदा उहदे च रस नहीं आउंदा तो रसाल भगत दी ये पहचान है कि उहदी रसना दे उत्ते परमात्मा दा नाम होवेगा ते नाम दे चों ही उह सारा दिन सारी रात सारी उम्र रस लैंदा रहेगा इस वास्ते मेरे पातशाह कहंदे ने कि प्रभु जी बसे साध की रसना नानक जन का दासन दसना परमात्मा किथे वसदा है उस साधु दी रसना ते वसदा है जिन्हों जपदे आया रस आ रहा है स्वाद आ रहा है तो सही तुद नू गावे ओही तेनू गा रहे ने वास्तविक कौन जो तुद भावन जो तेनू पा गए ने कौन तेनू पा गए ने रत्ते तेरे भगत रसाले जो तेरे भगत ने तेरे नाम दे रंग दे च रत्ते ने जो रसां दा घर तेरा नाम प्राप्त कर चुके ने इस तरह दे जड़े भगत ने हकीकत देचते तेनू यही गा रहे ने वास्तविक सिरमोर रूप देचते तेनू यही गा रहे ने होर केते गावन से मैं चित ना आवन नानक क्या विचारे होर अनंत गा रहे ने बेशुमार गा रहे ने
ਸੇ ਮੈਂ ਚਿੱਤ ਨਾ ਆਵਨ ਜੋ ਮੇਰੇ ਚੇਤੇ ਸ਼ਕਤੀ ਤੋਂ ਪਰੇ ਨੇ, ਜਿਨ੍ਹਾਂ ਨੂੰ ਮੈਂ ਆਪਣੇ ਚੇਤੇ ਸ਼ਕਤੀ 'ਚ ਨਹੀਂ ਲਿਆ ਸਕਦਾ। ਭਾਵ ਮੇਰੀ ਚੇਤੇ ਸ਼ਕਤੀ ਵੀ ਇੱਕ ਸੀਮਾ ਰੱਖਦੀ ਹੈ ਤੇ ਤੈਨੂੰ ਗਾ ਰਹੇ ਨੇ ਅਸੰਖ ਅਨੰਤ ਬੇਸ਼ੁਮਾਰ ਹੇ ਪਰਿਪੂਰਨ ਪ੍ਰਮਾਤਮਾ। ਹੋਰ ਵੀ ਅਨੇਕਾਂ ਗਾ ਰਹੇ ਨੇ ਜੋ ਕੁਛ ਮੈਂ ਕਿਹਾ ਹੈ, ਇਸ ਤੋਂ ਇਲਾਵਾ ਵੀ ਤੈਨੂੰ ਗਾ ਰਹੇ ਨੇ ਜੋ ਮੇਰੇ ਚਿੱਤ ਦੇ 'ਚ ਨਹੀਂ ਆਉਂਦੇ। ਨਾਨਕ ਕਿਆ ਵਿਚਾਰੇ, ਮੈਂ ਇਹਨਾਂ ਸਾਰੇ ਗਾਉਣ ਵਾਲਿਆਂ ਦੀ ਕੀ ਵਿਚਾਰ ਕਰਾਂ, ਕਿਉਂਕਿ ਸਾਰੇ ਦੇ ਸਾਰੇ ਮੇਰੇ ਚੇਤੇ ਸ਼ਕਤੀ ਦੇ ਅੰਦਰ ਨਹੀਂ ਆਉਂਦੇ। ਮੈਂ ਸਾਰਿਆਂ ਦਾ ਚੇਤਾ ਨਹੀਂ ਕਰ ਸਕਦਾ, ਮੈਂ ਸਾਰਿਆਂ ਦੀ ਗਿਣਤੀ ਨਹੀਂ ਕਰ ਸਕਦਾ, ਕਿਉਂਕਿ ਮੇਰੀ ਚੇਤੇ ਸ਼ਕਤੀ ਸੀਮਾ ਦੇ 'ਚ ਹੈ। ਹੇ ਪਰਿਪੂਰਨ ਪ੍ਰਮਾਤਮਾ, ਅਨੰਤ ਤੈਨੂੰ ਗਾ ਰਹੇ ਨੇ ਜੋ ਮੇਰੇ ਚੇਤੇ ਤੋਂ ਪਰੇ ਨੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਉਹੀ ਪ੍ਰਮਾਤਮਾ ਸੱਚਾ ਹੈ, ਸਦੀਵੀ ਹੈ, ਹਮੇਸ਼ਾ ਹੈ ਤੇ ਉਸਦੀ ਵਡਿਆਈ ਵੀ ਸੱਚੀ ਹੈ, ਮਹਾਨ ਹੈ, ਹੈ ਵੀ, ਉਹ ਹੁਣ ਵੀ ਹੈ। ਐਸਾ ਨਹੀਂ ਕਿ ਹੋ ਗੁਜ਼ਰਿਆ, ਨਹੀਂ, ਉਹ ਹੁਣ ਵੀ ਹੈ। ਜਿਸ ਦੀ ਵਡਿਆਈ ਸੱਚੀ ਹੈ, ਜੋ ਸੱਚਾ ਹੈ, ਜੋ ਸਦੀਵੀ ਹੈ, ਹਮੇਸ਼ਾ ਹੈ, ਨੈਚਲ ਹੈ, ਮਾਲਕ ਹੈ, ਹੈ ਵੀ, ਉਹ ਹੁਣ ਵੀ ਹੈ। ਹੋ ਸੀ, ਅਗਾਂਹ ਵੀ ਹੋਵੇਗਾ, ਜਾਏ ਨਾ ਜਾ ਸੀ, ਉਹਦਾ ਜਨਮ ਨਹੀਂ ਹੈ ਤੇ ਉਹਨੇ ਜਾਣਾ ਵੀ ਨਹੀਂ, ਉਹਨੇ ਮਰਨਾ ਵੀ ਨਹੀਂ। ਜਾਏ ਨਾ ਜਾ ਸੀ, ਜੋ ਜਨਮ ਤੇ ਮਰਨ ਦੇ 'ਚ ਨਹੀਂ ਹੈ। ਰਚਨਾ ਜਿਨ ਰਚਾਈ, ਜਿਸਨੇ ਸਾਰੀ ਰਚਨਾ ਰਚਾਈ ਹੈ, ਉਹ ਹੁਣ ਵੀ ਹੈ, ਜਨਮ ਤੇ ਮਰਨ ਦੇ 'ਚ ਨਹੀਂ ਹੈ, ਉਹ ਮਾਲਕ ਹੈ, ਉਹਦੀ ਮਹਿਮਾ ਸੱਚੀ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਤਰ੍ਹਾਂ ਤਰ੍ਹਾਂ ਦੇ ਰੰਗ ਦੀਆਂ ਜਿਨਸਾਂ ਜਿਸਨੇ ਆਪਣੀ ਪੈਦਾ ਕੀਤੀ ਹੋਈ ਪ੍ਰਕਿਰਤੀ ਦੁਆਰਾ ਬਣਾਈਆਂ ਨੇ, ਉਪਾਈਆਂ ਨੇ, ਉਹ ਪਰਿਪੂਰਨ ਪਰਮਾਤਮਾ ਜਨਮ ਤੇ ਮਰਨ ਤੋਂ ਰਹਿਤ ਹੈ, ਨਿਹਚਲ ਹੈ ਤੇ ਕਾਇਮ ਹੈ। ਉਸਨੇ ਆਪਣੀ ਮਾਇਆ ਦੁਆਰਾ ਤਰ੍ਹਾਂ ਤਰ੍ਹਾਂ ਦੇ ਰੰਗ ਦੀਆਂ ਜਿਨਸਾਂ ਬਣਾ ਕੇ ਧਰ ਦਿੱਤੀਆਂ ਨੇ। ਕਰ ਕਰ ਵੇਖੇ ਕੀਤਾ ਆਪਣਾ ਜਿਉਂ ਤਿਸ ਦੀ ਵਡਿਆਈ। ਜੋ ਕੁਛ ਉਸਨੇ ਬਣਾਇਆ ਹੈ, ਕਰ ਕਰਕੇ ਉਹਨਾਂ ਨੂੰ ਵੇਖਦਾ ਪਿਆ, ਬਣਾ ਬਣਾ ਕੇ ਉਹਨਾਂ ਨੂੰ ਵੇਖਦਾ ਪਿਆ, ਜਿਵੇਂ ਉਸਦੀ ਵਡਿਆਈ, ਜਿਵੇਂ ਉਸਦੀ ਰਜ਼ਾ ਹੈ, ਜਿਵੇਂ ਉਸਦੀ ਮਰਜ਼ੀ ਹੈ, ਉਸ ਢੰਗ ਨਾਲ ਇਹਨਾਂ ਜੀਵਾਂ ਦੇ ਉੱਤੇ ਆਪਣੀ ਦ੍ਰਿਸ਼ਟੀ ਮਾਰ ਰਿਹਾ, ਵੇਖ ਰਿਹਾ ਆਪਣੇ ਬਣੇ ਹੋਏ ਜਗਤ ਨੂੰ, ਭਾਵ ਸੰਭਾਲ ਕਰ ਰਿਹਾ ਆਪਣੀ ਸਾਜੀ ਬਣਾਈ ਹੋਈ ਇਸ ਪ੍ਰਕਿਰਤੀ ਦਾ। ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾ। ਜੋ ਕੁਛ ਉਸਨੂੰ ਭਾਵਦਾ ਹੈ ਉਹੀ ਉਹ ਕਰਦਾ ਹੈ, ਹੁਕਮ ਕਰਕੇ ਉਹਦੇ ਭਾਣੇ ਨੂੰ ਮੋੜਿਆ ਨਹੀਂ ਜਾ ਸਕਦਾ। ਕੋਈ ਇਹ ਨਹੀਂ ਆਖ ਸਕਦਾ, ਹੇ ਪ੍ਰਮਾਤਮਾ ਤੂੰ ਇਹ ਨਾ ਕਰ, ਇਹ ਕਰ, ਉਸ ਦੇ ਉੱਤੇ ਹੁਕਮ ਨਹੀਂ ਚੱਲ ਸਕਦਾ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚਲੇ ਅਰਦਾਸ। ਹੁਕਮ ਕਰਕੇ ਅਸੀਂ ਉਸ ਨੂੰ ਉਸਦੀ ਕਿਰਤ ਤੋਂ ਰੋਕ ਨਹੀਂ ਸਕਦੇ। ਅਰਦਾਸ ਕਰ ਸਕਦੇ ਹਾਂ, ਜੋਦੜੀ ਕਰ ਸਕਦੇ ਹਾਂ, ਪ੍ਰਾਰਥਨਾ ਕਰਕੇ ਉਸ ਨਾਲ ਜੁੜ ਸਕਦੇ ਹਾਂ, ਹੁਕਮ ਕਰਕੇ ਉਸ ਨੂੰ ਰੋਕ ਨਹੀਂ ਸਕਦੇ। ਆਖਲੀਆਂ ਪੰਕਤੀਆਂ, ਸੋ ਪਾਤਸ਼ਾਹੋ ਸਹਾਂ ਪਾਤਸ਼ਾਹਿਬ ਨਾਨਕ ਰਹਿਣ ਰਜਾਈ। ਜੋ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਮਾਲਕ ਹੈ, ਉਹਦਾ ਆਨੰਦ ਮਾਣਨ ਲਈ, ਉਹਦੀ ਪ੍ਰਾਪਤੀ ਲਈ, ਹੇ ਜਗਤ ਦੇ ਜੀਵੋ, ਇੱਕੋ ਇੱਕ ਸਾਧਨ ਹੈ, ਨਾਨਕ ਰਹਿਣ ਰਜਾਈ। ਉਹਦੀ ਰਜ਼ਾ ਵਿੱਚ ਰਹਿਣਾ, ਉਹਦੇ ਭਾਣੇ ਵਿੱਚ ਰਹਿਣਾ, ਉਹਦੇ ਹੁਕਮ ਵਿੱਚ ਰਹਿਣਾ, ਇਸ ਤੋਂ ਇਲਾਵਾ ਉਸ ਨਾਲ ਜੁੜਨ ਦਾ
ਹੋਰ ਕੋਈ ਵਸੀਲਾ ਨਹੀਂ, ਹੋਰ ਕੋਈ ਤਰੀਕਾ ਨਹੀਂ। ਤੋ ਸੋਧਰ ਦੀ ਇਸ ਮਹਾਨ ਪੌੜੀ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਅਨੰਤ ਪਸਾਰਾ ਜੋ ਤੇਰਾ ਕੀਤਾ ਹੋਇਆ ਹੈ, ਤੈਨੂੰ ਗਾ ਰਿਹਾ, ਤੇਰੀ ਸਿਫਤ ਤੋਂ ਸਲਾਹ ਕਰ ਰਿਹਾ, ਤੇ ਤੇਰੀ ਸਿਫਤ ਤੋਂ ਸਲਾਹ ਵਿੱਚ ਸਰਮੋਰ ਹੈ ਸੰਗੀਤ ਗੀਤ ਨਾਦ। ਔਰ ਹੇ ਪਰਿਪੂਰਨ ਪਰਮਾਤਮਾ, ਗਾਇਣ ਕਰਨ ਦਾ ਫਲ ਹੈ, ਤੇਰੀ ਪ੍ਰਾਪਤੀ ਦਾ ਵਾਸਤਵਿਕ ਢੰਗ ਹੈ ਕਿ ਤੇਰੀ ਰਜ਼ਾ ਵਿੱਚ ਰਹਿਣਾ। ਤੂੰ ਜੋ ਰਜ਼ਾ ਵਿੱਚ ਰਹਿ ਰਿਹਾ ਉਹਨੂੰ ਫਲ ਦੀ ਪ੍ਰਾਪਤੀ ਹੈ, ਜੋ ਰਜ਼ਾ ਵਿੱਚ ਰਹਿ ਰਿਹਾ ਉਹਨੂੰ ਰਾਜ਼ਕ ਰਹੀਮ ਪਰਿਪੂਰਨ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਮੂਲ ਗੱਲ ਸਾਰੇ ਦਾ ਸਾਰਾ ਪ੍ਰਾਕਿਰਤਿਕ ਮੰਡਲ ਹੇ ਪਰਮਾਤਮਾ ਤੈਨੂੰ ਗਾ ਰਿਹਾ, ਹੇ ਜੀਵ ਤੂੰ ਵੀ ਉਸ ਨੂੰ ਗਾ ਔਰ ਉਸ ਦੀ ਰਜ਼ਾ ਵਿੱਚ ਰਹਿ, ਉਸਦੇ ਅੱਗੋਂ ਹੁਕਮ ਨਾ ਕਰ, ਉਸਦੇ ਅੱਗੋਂ ਪ੍ਰਾਰਥਨਾ ਕਰ, ਉਸਦੇ ਅੱਗੋਂ ਅਰਦਾਸ ਕਰ, ਜੋਦੜੀ ਕਰ।